जनता पार्टी के शासन में किसान किस प्रकार परेशान हैं, इसका एक उदाहरण करनाल के निकट उस समय मिला जब कुछ किसान यमुना नदी के किनारे प्रधानमंत्री नरेंद्र मोदी व मुख्यमंत्री मनोहर लाल के लगे एक होर्डिंग के सामने खड़े होकर अपना दुखड़ा रोने लगे। देखे पल पल की खास रिपोर्ट। ये डापर ना दा वजदा है ते 1 किलोमीटर दी निकासी दा गुराह है साहब दे बुग्गे दबदे घट तो घट 100 सवा 100 फुट इंची मोटे हुण तगड़े जिन्ना दे विच पानी भजदा लगा जाए ते तू ते मुंजी दी गल करना है पराली नु अग ना लाओ इत्थे मैनूं देती पई कणकणा बिजली कणक वी नु अग कित्थों नाल लगनी है। इत्थे ते बहुत ही बुरा हाल है। प्रधानमंत्री नरेंद्र मोदी सुन लै ध्यान नाल, इत्थे मेरे वाली भी कर मड़ी जी, जे तू दंद कढ लैणा ਸਾਡੇ ਵੀ ਫਸਲ ਸੋਹਣਾ ਹੋਵੇ ਤਾਂ ਸਾਡੇ ਵੀ ਦੰਦ ਇਸ ਤਰ੍ਹਾਂ ਨਿਕਲਣ, ਤੇ ਜਿਵੇਂ ਸਾਡਾ ਮੂੰਹ ਭੈੜਾ ਬਣਿਆ ਨਾ ਜਿਵੇਂ ਦਿਨਾਂ ਦਾ ਖਤਰਾ ਹੋਵੇ ਫਿਰ ਤੂੰ ਇਸ ਤਰ੍ਹਾਂ ਦੰਦ ਕੱਢ ਕੇ ਸਾਡੇ ਨਾਲ ਗੱਲ ਕਰੇ ਨਾ ਫਿਰ ਸਵਾਦ ਆਉਂਦਾ ਹੈ। ਤੇਰੇ MP ਜੀ ਜੀਵਿਤ ਨੇ, ਤੇਰੀ ਸਰਕਾਰ ਨੂੰ ਕੋਈ ਖਤਰਾ ਨਹੀਂ, ਸਾਡਾ ਫਸਲ ਜੀਵਿਤ ਹੈ ਬਿਲਕੁਲ ਤੰਦਰੁਸਤ ਹੈ, ਸਾਨੂੰ ਵੀ ਕੋਈ ਪਰਵਾਹ ਨਹੀਂ ਦੀ ਕਿਸੇ ਦੀ ਕਿਉਂ ਸਾਡੇ ਦਾਣੇ ਹੁੰਦੇ ਨੇ। ਜੇ ਤੇਰੇ MP ਮਰ ਜਾਣ ਵਿੱਚੋਂ ਤੇ ਮਨਮੋਹਨ ਸਿੰਘ ਦੀ ਸਰਕਾਰ ਬਣਦੀ ਜਿਸੇ ਨਾ ਤੇ ਤੇਰੀ ਖਟੀਆਂ ਰਾਤ ਤੈਨੂੰ ਨਿੰਦਰ ਨਾ ਪਏ, ਧਿਆਨ ਨਾਲ ਸੁਣ ਲਾ ਸਾਡੀ ਗੱਲ। ਉਸ ਤਰ੍ਹਾਂ ਤੇਰੀ ਫੋਟੋ ਨਾਲ ਗੱਲ ਕਰਨੇ ਪਏ ਅਸੀਂ, ਪਰ ਸੈਂਟਰ 'ਚ ਤੇਰੇ ਕੋਲ ਵੀ ਅਪੜੇ ਦੀ, ਤੇਰੇ MP ਮਰ ਜਾਣ ਤੇ ਤੇਰੀ ਕੁਰਸੀ ਹਿੱਲੇ, ਤੇ ਇਸ ਤਰ੍ਹਾਂ ਸਾਡਾ ਜਿਹੜਾ ਫਸਲ ਹੈ ਸਾਡੇ ਵੀ MP ਨੇ, ਸਾਡਾ ਇਹਦੇ ਸਿਰ 'ਤੇ ਫਸਲ ਦੇ ਸਿਰ 'ਤੇ ਅਸੀਂ ਜੀਵਤ ਹਾਂ, ਸਾਡੀ ਸਰਕਾਰ ਸਾਡੀ ਫਸਲ ਹੈ, ਜੇ ਸਾਡੀ ਫਸਲ ਨਹੀਂ ਤੇ ਸਾਡੀ ਵੀ ਖਿੜਕੀ ਹਿੱਲ ਜਾਂਦੀ ਹੈ। ਇਹ ਜਿਵੇਂ ਤਾਂ ਅਸੀਂ ਬਿਲਕੁਲ ਖਤਮ ਹੁੰਦੇ ਹਾਂ ਤੇ ਸਾਡੀ ਨਿਕਾਸੀ ਕਰਾ ਦਿਓ ਸਹੀ ਰਹੇਗਾ, ਤੇ ਨਹੀਂ ਤਾਂ ਕੋਈ ਫਾਇਦਾ ਕੋਈ ਨਹੀਂ ਇਹਨਾਂ ਗੱਲਾਂ ਦੇ ਵਿੱਚ। ਤੂੰ ਝੂਠ ਮਾਰਨਾ ਜ਼ਿਆਦੇ ਤੇ ਕੰਮ ਨਹੀਂ ਕਰਦਾ, ਜਿੱਦਣ ਤੇਰੀ ਸਰਕਾਰ ਆਈ ਹੈ ਉਦੋਂ ਦਾ ਜਿਵੇਂ ਤਰ੍ਹਾਂ ਦਾ ਨਾਸ ਹੁੰਦੇ ਆ। ਸਭ ਤੋਂ ਨਕੜਵੀਂ ਸਰਕਾਰ ਭਾਰਤ ਦੇ ਵਿੱਚ ਆਈ ਹੈ ਤੇ ਤੇਰੀ ਸਰਕਾਰ ਆਈ ਹੈ ਜਿਹਦੇ ਵਿੱਚ ਜਿਮੀਦਾਰ ਦਾ ਬੁਰਾ ਹਾਲ ਹੈ। ਤੁਸੀਂ ਲਿਖਿਆ ਸਬਸਿਡੀ 80% ਦਿੰਦੇ ਹਾਂ, ਅਸੀਂ ਤੈਨੂੰ 100 ਦੀ 100 ਸਬਸਿਡੀ ਦੇ ਦਿਆਂ, ਤੇਰੇ ਸਰੀਰ ਨੂੰ ਕੁਛ ਵੀ ਹੋ ਗਿਆ ਤੇ ਤੂੰ ਪ੍ਰਧਾਨ ਮੰਤਰੀ ਤੋਂ ਉਹਦਾ ਛੱਡ ਕੇ ਤੇ ਘਰ ਬਹਿ ਜਾ ਆਪਣੇ, ਤੈਨੂੰ 100 ਦੀ 100 ਸਬਸਿਡੀ ਦੇ ਦਿਆਂਗੇ, ਤੇਰੀ ਜ਼ਮੀਨ ਤੇ ਜੋ ਵੀ ਪਲਟਾਊ ਲੱਗੇਗਾ ਕੁਛ ਲੱਗੇਗਾ ਬਿਲਕੁਲ ਫਰੀ, ਅਸੀਂ ਆਪ ਜੁਤਾਈ ਕਰਕੇ ਆਵਾਂਗੇ, ਤੇਰਾ ਸਭ ਕੁਛ ਹੈ, ਪਰ ਤੂੰ ਥੱਲੇ ਉਤਰ ਜਾ, ਤੂੰ ਰਾਜ ਕਰਨ ਦੇ ਕਾਬਿਲ ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।